बड़ी इंटरेस्टिंग स्टोरी है लोग किवें लुटते हैं। एक तो 6 साल किसी ना ब्याही रही वह व्यक्ति जोड़ा सीगा वो तुम जानते हो कि धोखे में रखे। आई डोंट नो कि यह लड़की किमें कर सकती, मेरे को पैसे किहड़े बैंक चो किहड़ी बैंक च पाए, बड़ौदा बैंक च पाए, किहड़े बैंक चो पाए पैसे। लुटिया गया इस बच्ची नूं और असीं इहदी मदद करनी है और इहदा असीं फेक रखिया, और क्योंकि बच्चियों का नाम फेक रखिया जाता कई बार बहुत सारे केसिस दे विच, और जिस दिन यह रिजल्ट आ गया उस दिन असीं फेक द्वारा लाइन ते लियावांगे ते खुद दसणगे कि मेरा नाम की सी। और सर दस मंगे तुहानूं किहड़े जिले तों है, इहदा नाम दलजीत कौर रखिया। दलजीत कौर, सत श्रीकाल बेटा। हां जी दलजीत जी, तुहाडा नाम फेक रखिया, मैं लोकां दस्सिया कि ना तुहाडा कोई होर है, मैं होर रखिया क्योंकि इह धीआं दा कम है और तुसी हले शादी करवानी है, थोड़ा बड़ा धोखा होया बेटा, और तुसी एक नहीं मां थोड़ी एक नहीं पे, थोड़ा सारा समाज थोड़ा सत्कार करता और तुसी साडे बच्चे हो, और मैं पिछले 40 साल तो ब्रॉडकास्टिंग च आ लोग मदद करते हैं। सिर्फ असि यह पूछना चाहेंगे कि थोड़ा जिला केड़ा ते तहसील केड़ी है? सर साडा बठिंडा जिला। हाँ हाँ, सो बठिंडे जिले के मतलब एरिया में दस थोड़ी जहा, जस्ट तहसील जिन्होंने आप कहते हैं रामपुरा फूल। सर रामपुरा फूल है। बेटा सर मैं 8 पढ़ी हुई है वैसे तो। अच्छा जी ठीक है, कितनी उम्र आप जी दी? सर मेरी उम्र 27 आ गई। 27 है, गुड। सो माँ बाप की काम कर देने आप जी दे? सर मम्मा जी है जेडे है ना जी वो हाउस वाइफ जी, फादर है नहीं गे सर, उन्हें भी 2016 से डेथ हो गई। ओह माय गॉड, किन्ने दुखी है परिवार आप जी दा, किन्ने भरा तुसी? सर असि 3 सिस्टर हैं जी, अपने ब्रदर हो सारा तो छोटा है सर साडे सारे तो। अच्छा तुसी 3 सिस्टर हो, 2 ब्रदर हो? 1 ब्रदर है सर। अच्छा 1 ब्रदर, 1 ब्रदर सर। ये ब्रदर छोटा है जी, तो सब तो छोटा है। अच्छा घर का गुजारा किदा हो रहा थोड़ा? सर मेरा ब्रदर ना बसां दा बाडियां लाउण दा काम करदे आ, दिहाड़ी जांदे आ। छोटी उम्र दे विच तुसीं काम ते लाता, इन्ना सख्त पे ना होण करके 3 भैणां दा भरा? हांजी सर, डैडी दी डैथ, डैडी दी डैथ तो बाद फिर असीं उहनूं स्कूलों हटाता, उहदी पढ़ाई विच छड़ा के फिर उहनूं काम दित्ता। रब ने किन्ना धोखा कीता बेटा, इक रब ने धोखा कीता, इक ऐसे बेईमान ने धोखा किया जिहड़ा कि तुहानूं लुट के ले गया। और खैर मैं तुहानूं वादा करदा बेटा, तुहानूं प्रॉमिस करदा दुनिया दे नाल कि तुहानूं मदद दुनिया करेगी, तुहाडी मदद दुनिया करेगी। अच्छा मैं ये जानना चाहुंदा कि असीं बिल्कुल तुहाडा फेस जिहड़ा कवर कर दो टोटली प्लीज, और ये लड़का जिहड़ा है कि दलजीत कौर। अच्छा दलजीत जी, तुसीं मैनूं दस्सो कि इस लड़के दे नाल है तुहाडे रिलेशन किवें बणिया, तुसीं इह लड़के नूं जानण किवें लगे? सर एक ऐप आउंदी है shaadi.com, एक shaadi.com। हां जी हां जी, ओहदे राही इस लड़के नूं मतलब मिले सीगे, क्योंकि सर मेरा पहला भी डिवोर्स होया होया ते मैं 6-7 सालों तो पेकी रह रही हां, ते मैनूं ऐसी चल सर भी तुसीं फॉरन पर्सन है ना मिलदा हैगा भी इधर, तां हुण ज्यादातर सर ज्यादा इहदे च मुंडे नशे करदे आ जां फिर कुटमार करदे हैगे, भी ऐसे चलो बाहर वग जाइए भी थोड़ी जी लाइफ सौखी हो जी भी करके खाना आपका, पर चलो उधर मुल पै जाता मेहनत समझ गया। हर हर मां की तमन्ना, हर बच्चे तमन्ना है, कुड़ी तमन्ना है बाहर जाइए सब चंगा जीवन साथी मिले। थोड़ा डिवोर्स होया, थोड़ा शादी कदों हुई सी, पहली शादी कदों हुई सी बेटा? दलजीत थोड़ी पहली शादी कितने साल पहले हुई सी? सर फैमिली इश्यूज करके ना मेरी शादी मतलब 9-10 साल पहला हुई सी। किन्ना समय तुसी मेरे रहे फिर तुसी? सर मैं उत्थे 7 साल रही हूं, मेरे एक बेटा गा ओ उन्ना नहीं रख लिया गा, दित्ता नहीं सानू क्योंकि साडे इधरो फैमिली कोई प्रॉपर्टी वगैरह है नहीं गी। तुसी केड़ी कास्ट नाल संबंधित हो, तुहाडी जात केड़ी है? जट सिख सर। तुसी ये बच्चे नूं चाहुंदे हो लैणा जां नहीं चाहुंदे?
सर फिलहाल मैं सीरियस कहा मैं इस टॉप न्यूज से तो हजे कोई गल नहीं करना चाहती क्योंकि मैं ठीक है पर अगर तुसी सुनो गल सुनो गल सुनो है नहीं सर मेरे मम्मी जी मैं ठीक है अगर तुसी थोड़ा मन आने वाले दिनों में भटके मन सोचे मन दे विच सुफने आउण कि कोई मदद करे वकील काम पैसा नहीं है और बच्चे तुसी चाहते हो तो असी थोड़े बच्चे कानून के मुताबिक थोड़ी गोद च लिया सकते हैं वकील का पैसा असी देवे बच्चे की पढ़ाई के पैसे असी इतों देवे कैनेडा में साढ़े को बहुत वे वे दानी सज्जन ने जो थोड़ी मदद कर सकते हैं बट एक गल बखरी है हम असं गल करनी चाहेंगे कि तुसी उस आदमी तो डिवोर्स लिया वो कोई नशा कर रहा है या कुटमार कर रहा है जिस करके डिवोर्स लेना पाया थोड़ा हाँ जी सर वो थोड़ा मतलब ड्रग्स वगैरह लेंदे सीगे ड्रिंक बहुत ही ज्यादा करदे सीगे जिस करके उस आदमी छुटकारा ले छुटकारा पाया अपना हाँ जी सर मतलब असी साडा कोर्ट राही निबड़िया सर वैसे तो तीन साल केस भी चलिया ते बाद च वत कुछ बंदियां ने बिच पै के हैना सांझगिरी वाले ने अपना बह के निमेटता सर थानू कुछ पैसे दित्ते उन्होंने दित्ते जा के सिर्फ राजीनामा कीता साल उम्र च करता मां बाप ने डैडी और जिंदा सीगा जिंदगी बहुत वधिया बनेगी घबराओ ना अच्छा दसो shaadi.com ते एक मुंडे नूं मिलदे हो मुंडे दा नाम की है गुरनाम सिंह अच्छा गुरनाम सिंह है थानू पता है गुरनाम है जां गलत आईडी लिखा दे कई बार लोग सर ये तो हुण मैनूं पता नहीं बट शुरू तो लैके मतलब उन्हां दी फैमिली दे कुछ पर्सन नाल मेरी व्हाट्सएप ती गल हुंदी सी ठीक है ओह भी उहनूं ऑलमोस्ट गुरनाम ही कहंदे सी सारे दलजीत तो तुसीं दस्सो कि गुरनाम दी उम्र किन्नी है ते गुरनाम दा जिला ते पिंड केड़ा है इंडिया विच सर 30 years old ਆ ਹੋ ਓਕੇ ਤੇ ਉਹ ਮਤਲਬ ਅੰਮ੍ਰਿਤਸਰ ਕਿਹਾ ਸੀ ਸਰ ਉਹਨਾਂ ਨੇ ਆਪਦਾ ਏਰੀਆ ਕਹਿੰਦੇ ਨਹੀਂ ਸਾਡਾ ਪਿੰਡ ਅੰਮ੍ਰਿਤਸਰ ਆਗਾ ਤੇ ਵੈਸੇ ਸਾਡਾ ਜਿਹੜਾ ਬੈਕਗ੍ਰਾਉਂਡ ਆ ਪਿੱਛਾ ਉਹਗਾ ਉਹ ਲਖਨਊ ਤੋਂ ਆ ਉਹ ਕਹਿੰਦੇ ਸੀ ਪੰਜਾਬੀ ਬੋਲਦਾ ਸੀਗਾ ਹਾਂਜੀ ਹਾਂਜੀ ਸਰ ਪੰਜਾਬੀ ਬੋਲਦਾ ਜਮਾ ਦੇ ਤੋਂ ਪ੍ਰਮਨਾ ਕਿਹੜੀ ਕੰਟਰੀ ਚ ਕਹਿੰਦਾ ਮੈਂ ਰਹਿੰਦਾ ਆ ਸਰ ਉਹ ਜੁੱਕੇ ਚ ਕਹਿ ਰਹੇ ਸੀ ਕਹਿੰਦੇ ਜੁੱਕੇ ਚ ਲੰਡਨ ਹੈਰਥਰੋ 에어ਪੋਰਟ ਆ ਜਿਹੜਾ ਸਰ ਵੀ ਮੈਂ ਉੱਥੇ ਇਮੀਗ੍ਰੇਸ਼ਨ ਆਫੀਸਰ ਆ ਕ੍ਰਿਮੀਨਲ ਥਰਡ ਚ ਕਾਰ ਵਿੱਚ ਹੈਥਰੋ 에어ਪੋਰਟ ਵੀ ਸਰ ਲੰਡਨ ਚ ਹੈਥਰੋ 에어ਪੋਰਟ ਹਾਂ ਠੀਕ ਹੈ ਟਰਮੀਨਲ 3 ਚ ਟਰਮੀਨਲ ਹਾਂ ਜੀ ਉਹ ਚਾਹੀ ਕਹਿੰਦੇ ਨੇ ਮੈਂ ਆਲਰੇਡੀ ਚੈੱਕ ਕਰ ਚੁੱਕਾ ਇਸ ਨਾਮ ਦਾ ਟਰਮੀਨਲ 3 ਤੇ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਉਹ ਕੰਮ ਨਹੀਂ ਕਰ ਰਿਹਾ ਓਕੇ ਸਰ किसी अफसर ਨਾਲ ਉਹ ਡੀਲ ਕਿਵੇਂ ਕਰਨੀ ਆਉਂਦੀ ਆ ਸੋ ਮੇਰੇ 40 ਸਾਲ ਐਕਸਪੀਰੀਅੰਸ ਹੈ ਮੈਂ ਕਿਸੇ ਵਿਦੇਸ਼ ਵਿੱਚ ਬੈਠੇ ਕਿਸੇ ਵੀ ਅਥਾਰਟੀ ਨਾਲ ਅਸੀਂ ਕਾਨੂੰਨੀ ਤੌਰ ਤੇ ਗੱਲ ਕਰਨੇ ਸਾਡੇ ਕੋਲ ਆਪਣੇ ਹੱਕ ਨੇ ਔਰ ਉਹ ਅਸੀਂ ਕਿਸ ਹੱਦ ਤੱਕ ਗੱਲ ਕਰ ਸਕਦੇ ਹਾਂ ਪੁੱਛ ਸਕਦੇ ਹਾਂ ਇਹ ਸਾਡੇ ਕੋਲ ਜਾਣਕਾਰੀ ਹੋਸਟ ਕੋਲ ਜਰਨਲਿਸਟ ਕੋਲ ਹੋਣੀ ਚਾਹੀਦੀ ਆ ਐਨੀਵੇ ਇਹ ਗੱਲ ਇਸ਼ੂ ਵੱਖਰਾ ਆ ਤੁਹਾਨੂੰ ਵਟਸਐਪ ਤੇ ਕਿੰਨਾ ਸਮਾਂ ਗੱਲਬਾਤ ਕਰਦੇ ਰਹੇ ਮਿਲਣ ਤੋਂ ਪਹਿਲਾਂ ਕਿੰਨੇ ਮਹੀਨੇ ਗੱਲਬਾਤ ਕੀਤੀ ਤੁਸੀਂ अप्रैल बीते अप्रैल 22
ਅੱਛਾ ਜਦ ਤੁਹਾਡੀ ਗੱਲ ਜਦੋਂ ਗੱਲਬਾਤ ਹੋਈ ਆ ਤਾਂ ਪਹਿਲੀ ਗੱਲਬਾਤ ਜਿਹੜੀ ਆ ਕਿੱਥੋਂ ਸ਼ੁਰੂ ਕੀਤੀ ਤੇ ਕਿੱਥੇ ਖਤਮ ਕੀਤੀ ਤੇ ਕਿੰਨਾ ਸਮਾਂ ਪਹਿਲੇ ਦਿਨ ਗੱਲ ਕੀਤੀ ਸਰ ਉਸ ਤੋਂ ਪਹਿਲੇ ਦਿਨ ਤਾਂ ਇੰਨੀ ਜੀ ਗੱਲ ਹੋਈ ਸੀ ਵੀ ਇਸ ਤੋਂ ਉਹਨਾਂ ਨੇ ਮਤਲਬ ਆਈਡੀ ਸੈਂਡ ਕੀਤੀ ਸੀ ਆਪਾਂ ਮਤਲਬ ਇਸ ਤੋਂ ਹਾਂਜੀ ਸਰ ਭੇਜਿਆ ਸੀਗਾ ਤੇ ਉਹਨਾਂ ਨੇ ਕਿਹਾ ਸੀ ਵੀ ਹਾਂਜੀ ਮੇਰਾ ਨਾਮ ਗੁਰਨਾਮ ਸਿੰਘ ਆ ਮੈਂ ਆਹ ਜੋਬ ਕਰ ਦੂੰਗਾ ਵੀ ਇੱਥੇ ਯੂਕੇ ਤੋਂ ਆ ਮੈਂ ਪੁੱਛਿਆ ਸਰ ਤੁਹਾਨੂੰ ਕਿੰਨਾ ਚਿਰ ਹੋ ਗਿਆ ਯੂਕੇ ਚ ਕਹਿੰਦੇ ਸੀ ਸਾਨੂੰ ਮੈਨੂੰ 10 ਸਾਲ ਹੋ ਚੁੱਕੇ ਆ ਵੀ ਮੇਰੇ ਫੈਮਿਲੀ ਮੈਂਬਰ ਤੋਂ 2 ਬ੍ਰਦਰ ਹੋਰ ਆ ਗਏ ਅਸੀਂ 3 ਬ੍ਰਦਰ ਆ ਗਏ ਡੈਡੀ ਹੈ ਨਹੀਂ ਗੇ 3 ਸਿਸਟਰ ਆ ਬਸ ਐਡੇ ਹੀ ਵਗੈਰਾ ਗੱਲਾਂ ਹੋਈਆਂ ਸਰ 10 ਸਾਲ ਤੋਂ ਮੈਂ ਇੰਗਲੈਂਡ ਵਿੱਚ ਰਹਿ ਰਿਹਾ ਹਾਂ ਹਾਂਜੀ ਉਸ ਤੋਂ ਬਾਅਦ ਸਰ ਬਸ ਇਸ ਤੋਂ ਉਹਨਾਂ ਨੂੰ ਕਾਲ ਕਰੀ ਮੈਂ ਆਪਦੇ ਮਤਲਬ ਬ੍ਰਦਰ ਆ ਉਹਦੇ ਨਾਲ ਗੱਲ ਕਰਵਾਤੀ ਉਹਨਾਂ ਨੇ ਗੱਲ ਕਰੀ ਬ੍ਰਦਰ ਨੇ ਵੀ ਭਾਜੀ ਸਾਡੇ ਕੋਲ ਦੇਣ ਲਈ ਨੂੰ ਕੁਛ ਨਹੀਂ ਹੈਗਾ ਹਨਾ ਵੀ ਸਾਨੂੰ ਤਾਂ ਆਇਆ ਵੀ ਚਲੋ ਲਾਈਫ ਸੈੱਟ ਹੋ ਜਾਏਗੀ ਉਹਨਾਂ ਨੇ ਕਿਹਾ ਵੀ ਸਾਨੂੰ ਦੇਣ ਲਈ ਨੂੰ ਕੁਛ ਚਾਹੀਦਾ ਵੀ ਨਹੀਂ ਤੇ ਅਸੀਂ ਕਿਹਾ ਵੀ ਤੁਹਾਡਾ ਕੋਈ ਪ੍ਰੂਫ ਵਗੈਰਾ ਸੈਂਡ ਕਰ ਦਿਓ ਉਹਨਾਂ ਨੇ ਸਾਨੂੰ ਕਹਤਾ ਵੀ ਕੋਈ ਨਾ ਮੈਂ ਇੰਡੀਆ ਆਉਂਗਾ ਥੋੜੇ ਕੁ ਦਿਨਾਂ ਤੱਕ ਤੇ ਵੀ ਮੈਂ ਇੱਥੇ ਕਿ ਸਾਰਾ ਕੁਝ ਦਿਖਾ ਦੂੰ ਤੁਹਾਨੂੰ ਇੰਡੀਆ ਫਿਰ ਕਦੋਂ ਆਉਂਦਾ ਇਹ ਸਰ ਇੰਡੀਆ ਇਹ ਆਏ ਆਗੇ ਸਤੰਬਰ ਸਤੰਬਰ ਚ ਆਇਆ ਸਰ ਆਈ ਥਿੰਕ ਹਾਂਜੀ ਸਤੰਬਰ ਚ ਆਇਆ ਆ ਕੁਝ ਮਹੀਨੇ ਪਹਿਲਾਂ ਅਕਤੂਬਰ ਹਾਂਜੀ ਸਰ ਮਤਲਬ ਮਹੀਨਾ ਪਹਿਲਾਂ ਆਇਆ ਇਹ ਹਾਂਜੀ ਸਰ ਮਹੀਨਾ ਪਹਿਲਾਂ ਆਇਆ ਇਹ ਸਰ ਮਤਲਬ ਅੱਛਾ ਇਹ ਕਿਹੜੇ ਏਅਰਪੋਰਟ ਤੇ ਆਇਆ ਇਹ ਸਰ ਇਹ ਅੰਮ੍ਰਿਤਸਰ ਆਏ ਸੀ ਤੁਸੀਂ ਲੈਣ ਗਏ ਸੀਗੇ ਹਾਂਜੀ ਸਰ ਅੰਮ੍ਰਿਤਸਰ ਏਅਰਲਾਈਨ ਕਿਹੜੀ ਏਅਰਲਾਈਨ ਚ ਆਏ ਸੀਗੇ ਸਰ ਇਹਦਾ ਤਾਂ ਯਾਦ ਨਹੀਂ ਹੈਗਾ ਨਹੀਂ ਤੁਸੀਂ ਏਅਰਪੋਰਟ ਤੋਂ ਆਪ ਪਿਕ ਕਰਨ ਗਏ ਸੀ ਹਾਂਜੀ ਹਾਂਜੀ ਸਰ ਮੈਂ ਖੁਦ ਸੀਗੀ ਨਾਲ ਨਹੀਂ ਜਦੋਂ ਤੁਸੀਂ ਏਅਰਪੋਰਟ ਤੇ ਮਤਲਬ ਗਏ ਆ ਲੈਣ ਤਾਂ ਤੁਹਾਨੂੰ ਦੱਸਿਆ ਨਾ ਕਿ ਏਅਰਲਾਈਨ ਜਿਹੜੀ ਆ ਕਿਹੜੀ ਆ ਜਿੱਥੇ ਮੈਂ ਆਉਣਾ ਸਰ ਆਇਆ ਤਾਂ ਨਹੀਂ ਸਰ ਦੱਸਿਆ ਬਾਕੀ ਸਰ ਮੈਂ ਸਹੀ ਗੱਲ ਦੱਸਾਂ ਵੀ ਮੈਨੂੰ ਤਾਂ ਇਹ ਚੀਜ਼ ਜਦੋਂ ਏਅਰਪੋਰਟ ਤੇ ਆਏ ਆ ਜਦੋਂ ਏਅਰਪੋਰਟ ਤੋਂ ਆਏ ਆ ਤਾਂ ਤੁਸੀਂ ਕੌਣ ਕੌਣ ਲੈਣ ਗਏ ਸੀ ਤੁਸੀਂ ਤੇ ਤੁਹਾਡਾ ਭਰਾ ਹਾਂਜੀ ਮੈਂ ਤੇ ਮੇਰਾ ਭਰਾ ਸੀ ਜੀ ਕਿਹੜੀ ਗੱਡੀ ਲੱਗ ਗਏ ਸੀਗੇ ਗੱਡੀ ਤਾਂ ਸਰ ਸਿੰਪਲੀ ਹੁੰਦੀ ਆ ਜਿਹੜੀ ਤਾਂ ਕਿੰਨੇ ਸੂਟਕੇਸ ਕਿੰਨੇ ਸੀ ਇਹਦੇ ਕੋਲ ਇੱਕ ਹੀ ਸੀ ਸਰ ਇੱਕ ਮਤਲਬ ਅਟੈਚੀ ਸੀਗਾ ਇੱਕ ਬੈਂਕਟ ਸੀਗੀ ਸਰ ਇੱਕ ਕਿਸ ਮਤਲਬ ਇੱਕ ਸਾਈਡ ਵਾਲੀ ਕਿੱਟ ਨਹੀਂ ਹੁੰਦੀ ਸਰ ਹਾਂ ਹਾਂ ਤੇ ਇੱਕ ਸੂਟਕੇਸ ਸੀਗਾ ਉਹ ਸੀਗੀ ਤੇ ਇੱਕ ਵਾਸਤੇ ਅਟੈਚੀ ਸੀਗਾ ਸਰ ਅਟੈਚੀ ਦੇ ਉੱਪਰ ਕੋਈ ਸਟicker ਵਗੈਰਾ ਲੱਗਾ ਸੀਗਾ ਦੇਖਿਆ ਸੀਗਾ ਤੁਸੀਂ ਨਹੀਂ ਸਰ ਇਦਾਂ ਦਾ ਤਾਂ ਅਸੀਂ ਕੁਛ ਮਤਲਬ ਗੌਰ ਵੀ ਨਹੀਂ ਕਰੀ ਸੀ ਅਸੀਂ ਦੇਖਿਆ ਵੀ ਨਹੀਂ ਤੇ ਜਦੋਂ ਤੁਹਾਡੇ ਘਰ ਆਇਆ ਤੁਸੀਂ ਲੈਣ ਗਏ ਤਾਂ ਤੁਸੀਂ ਫਿਰ ਕਿੰਨਾ ਦਿਨ ਤੁਹਾਡੇ ਨਾਲ ਰਿਹਾ ਇਹ ਸਰ ਸੁਣ ਕੇ ਜੇ 8 ਦਿਨ ਰਿਹਾ ਵਾ 8 ਦਿਨ 8 ਦਿਨ ਵਿੱਚ ਤੁਸੀਂ ਕਿੱਥੇ ਕਿੱਥੇ ਲੱਗ ਗਏ ਇਹਨੂੰ ਸਰ ਅਸੀਂ ਤਾਂ ਉਹਦਾ ਜਾਇਜ਼ ਦਾ ਤੱਕ ਕਰ ਹੀ ਰਹੇ ਆ ਬਸ ਇੱਕ ਦੋ ਜਗ੍ਹਾ ਗੁਰਦੁਆਰੇ ਆ ਆਪਣੇ ਇੱਧਰ ਲੱਗੇ ਵੀ ਜਿੱਥੇ ਚਲੋ ਹਨਾ ਵੀ ਮੰਮਾ ਵਰਗਿਆਂ ਨੇ ਸੁੱਖ ਸੁੱਖੀ ਸੀਗੀ ਵੀ ਚੱਲ ਸਾਡੀ ਕੁੜੀ ਦਾ ਕੁਛ ਬਣ ਜੇ ਹਨਾ ਵੀ ਅਸੀਂ ਤੁਹਾਡੇ ਮੱਥਾ ਟਕਾ ਕੇ ਲੈ ਕੇ ਆਵਾਂਗੇ ਜਦੋਂ ਏਅਰਪੋਰਟ ਤੁਸੀਂ ਰਸਤੇ ਵਿੱਚ ਆਏ ਆ ਤਾਂ ਤੁਸੀਂ ਮੋਲੀ ਸੀ ਡਰਾਈਵ ਕੌਣ ਕਰ ਰਿਹਾ ਸੀਗਾ ਡਰਾਈਵਰ ਸੀ ਜਾਂ ਤੁਹਾਡੇ ਭਰਾ ਗੱਡੀ ਚਲਾਉਂਦਾ ਸੀ ਨਹੀਂ ਨਹੀਂ ਸਰ ਉਹ ਸਾਡੀ ਰਿਸ਼ਤੇਦਾਰੀ ਚ ਨੌਨ ਕੀ ਮੁੰਡਾ ਸੀ ਕੋਈ ਉਹਨੂੰ ਲੈ ਕੇ ਗਏ ਸੀ ਕਿਉਂਕਿ ਬ੍ਰਦਰ ਤਾਂ ਛੋਟਾ ਹੁੰਦਾ ਗੱਡੀ ਨਹੀਂ ਆਉਂਦੀ ਉਹ ਮੁੰਡੇ ਨੂੰ ਗੱਡੀ ਆਉਂਦੀ ਸੀ ਓਕੇ ਸੋ ਤੁਸੀਂ ਗੱਡੀ ਦੇ ਵਿੱਚ ਡਰਾਈਵਰ ਬੈਠਾ ਸੀਗਾ ਤੇ ਮੋਲੀ ਸੀਟ ਤੇ ਫਿਰ ਤੁਸੀਂ ਗੁਰਨਾਮ ਨੂੰ ਬਿਠਾ ਦਿੱਤਾ ਹਾਂਜੀ ਤਾਂ ਤੁਸੀਂ ਪਿਛਲੀ ਸੀਟਾਂ ਦੇ ਤੁਹਾਡੇ ਭਰਾ ਬੈਠੇ ਆ ਹਾਂਜੀ ਹਾਂਜੀ ਸਰ ਓਕੇ ਸੋ ਤੁਸੀਂ ਵੀ ਬਾਈ ਰੋਡ ਆਪਣੇ ਘਰ ਆ ਗਏ ਸੋ ਘਰ ਆ ਕੇ ਤੁਹਾਨੂੰ ਫਿਰ ਇਹਨੇ ਪਸੰਦ ਕਰ ਲਿਆ ਆਉਂਦੇ ਨੇ ਕਹਤਾ ਤੁਸੀਂ ਮੈਨੂੰ ਪਸੰਦ ਹੋ ਦੂਜੇ ਦਿਨ ਤੀਜੇ ਦਿਨ ਮਾਈਂਡ ਬਣਾਇਆ ਮਤਲਬ ਉਹ ਤਾਂ ਇਹਨਾਂ ਨੇ ਨਹੀਂ ਨਹੀਂ ਸਰ ਉਹ ਤਾਂ ਇਹਨਾਂ ਨੇ ਪਹਿਲਾਂ ਹੀ ਕਹਤਾ ਸੀ ਨਾ ਕਿਉਂਕਿ ਇਹਨਾਂ ਨੇ ਸਾਨੂੰ ਪਹਿਲਾਂ ਕਾਲ ਕਰਤੀ ਸੀ ਜੀ ਅਸੀਂ ਤਾਂ ਆਪਣੇ ਇਧਰ ਨਾ ਥੋੜਾ ਜਿਹਾ ਵਿਚਾਰ ਕਰਦੇ ਹੁੰਦੇ ਜਿਵੇਂ ਸਰਾਧ ਵਗੈਰਾ ਤੇ ਜਦੋਂ ਤੁਸੀਂ ਠੀਕ ਹੈ ਜਦੋਂ ਸੂਟਕੇਸ ਇਹਨਾਂ ਨੇ ਖੋਲਿਆ ਜਾਂ ਕੱਪੜੇ ਜਿਹੜੇ ਸੀ ਪਾਏ ਹੋਏ ਸੀਗੇ ਕੋਈ ਬ੍ਰਾਂਡਡ ਸੀ ਕੱਪੜੇ ਔਰ ਸੂਟ ਸੀ ਪਾਇਆ ਔਰ ਟਾਈ ਲਾਈ ਹੋਈ ਸੀ ਜਾਂ ਕੈਜੂਅਲ ਕੱਪੜੇ ਸੀ ਸਧਾਰਨ ਪਾਏ ਹੋਏ ਸੀਗੇ ਕੋਈ ਗਰਮੀ ਦਾ ਸੀਜ਼ਨ ਸੀਗਾ ਮਤਲਬ ਮੈਂ ਕਿਉਂ ਕਹਾਂ ਸਰ ਹਨਾ ਮੈਨੂੰ ਤਾਂ ਇਹ ਵੀ ਨਹੀਂ ਫਰਕ ਪਤਾ ਵੀ ਬ੍ਰਾਂਡਡ ਕੱਪੜੇ ਕਿੱਦਾਂ ਦੇ ਹੁੰਦੇ ਆ ਜਾਂ ਨਾਰਮਲ ਕਿੱਦਾਂ ਦੇ ਹੁੰਦੇ ਆ ਮਤਲਬ ਕੀ ਪਾਇਆ ਸੀ ਇਹਨੇ ਪੈਂਟ ਸ਼ਰਟ ਪਾਈ ਹੋਈ ਸੀ ਜਾਂ ਕੀ ਪਾਇਆ ਕੀ ਸੀਗਾ ਪੈਂਟ ਸ਼ਰਟ ਸੀ ਸਰ ਬੈਲਟ ਲੱਗੀ ਹੋਈ ਸੀ ਪੈਂਟ ਸ਼ਰਟ ਪਾਈ ਦੀ ਸੀ ਓਕੇ ਇਹ ਕਿੰਨਾ ਕੱਦ ਕਿੰਨਾ ਇਹਦਾ ਕੱਦ ਹੈਗਾ ਸਰ 5'8" 5'8" ਮੋਟਾ ਆ ਜਾਂ ਪਤਲਾ ਆ ਇਹ ਠੀਕ ਹੀ ਆ ਸਰ ਬਾਲਾ ਜ਼ਿਆਦਾ ਆਪਾਂ ਹੈਵੀ ਵੀ ਨਹੀਂ ਕਹਿ ਸਕਦੇ ਬਟ ਬਾਲਾ ਜ਼ਿਆਦਾ ਪਤਲਾ ਵੀ ਨਹੀਂ ਕਹਿ ਸਕਦੇ ਜੋ ਗੱਲ ਕਰ ਰਿਹਾ ਸੀਗਾ ਤੇ ਪੰਜਾਬੀ ਚ ਗੱਲ ਕਰ ਰਿਹਾ ਜਾਂ ਅੰਗਰੇਜ਼ੀ ਬੋਲਦਾ ਸੀ
अपने पंजाबी की गल करिए ज्यादातर एक अद्धा वर्ड की है मतलब अंग्रेजी भी बोले जो बोले अंग्रेजी अंग्रेजी कि बोलता सी अंग्रेजी सर ठीक से मतलब कैनेडा तो आस्ट्रेलिया तो अमेरिका जाते इन्हें फर्क है कह दो इंग्लैंड तो आया होया पछाण लो गे झट जबकि अमेरिका कैनेडा आस्ट्रेलिया तो जो लोग जाते हैं पढ़े लिखे अंग्रेजी बोलते जिदा ना कि हाल है कि चलिया एरा वगैरा सो इन्हों की जी लैंग्वेज आनी क्लीयर लैंग्वेज नहीं है जबकि साढ़े जो लोग इतो गए इना जरूर है सर इना डिफरेंट जिम्मे आप कह रहे हैं गए थी है ना ये कह शगन किधर पाया थोन पाया शगन शगन सर उदिन शाम पाया शगन पाता सो शगन की थोने रिंग पाई तुम रिंग पाई हां जी सर रिंग रिंग पाई है अच्छा रिंग लैके आया थोड़े लिए नहीं सर उन्होंने रिंग रास्ते च ली है इधर आके रास्ते च कदों ली है जो मान लो सर अभी एयरपोर्ट तो आ रहे थे ज्वेलरी शॉप से रुके जो ज्वेलरी शॉप नंबर नाल गए सी आप हां जी सर अच्छा किन्ने रंग पई है सर रिंग तो मतलब शाम का टाइम सीगा सर ਕਹਿੰਦੇ पासपोर्ट देखा ब्रिटिश या इंग्लैंड का है पासपोर्ट इंडियन पासपोर्ट लेके आए थे कहते भी असि एम्बेसी चा भी सानू पासपोर्ट जमा करवाना पैंदा आपका एयरपोर्ट से कि असि पासपोर्ट लिया नहीं सकते एक फ्रॉड है एक फ्रॉड है पासपोर्ट कोई भी अथॉरिटी काम करता होवन पुलिस अफसर होथॉरिटी आ पासपोर्ट जरा परसन कैरी करना पैंता सो एक झूठ एक लिख लो कि थोड़े ना झूठ बोले जो थानू कोई होर आई डी दिखाई इंग्लैंड दी ने नहीं सर होर बस जस्ट सर उन्होंने जिम्मे मैं थोड़ी एक पिक सेंड की उन्होंने गल च कार्ड पाया था जस्ट ओही कार्ड उन्होंने सेम मतलब वॉलेट उन्होंने कड के दिखाया बॉर्डर बॉर्डर दिखाओ एक मिनट जी इंग्लैंड तो परफ्यूम या इंग्लैंड तो कोई टॉप वगैरा सॉक्स कोई चीज ऐसी लेके आए हो एक तो बहुत सी सर एक घड़ी सी हां जी हां एक सर परफ्यूम सी एक परफ्यूम सी परफ्यूम केड़ा सगा परफ्यूम है सी हां जी केड़ा वाला सी तो मिलियन डॉलर कुछ ओ वाला सर तो जेडी पर अपनी घड़ी सी ओ केड़े रंग दी सी ओ
ਉਹ ਸਰ ਗ੍ਰੇ ਕਲਰ ਦੀ ਸੀ ਰੋਲੈਕਸ ਦੀ ਕਿੰਨਾ ਸੀ ਕੰਪਨੀ ਦਾ ਰੋਲੈਕਸ ਸੁਣ ਸਭ ਕਿਹੜਾ ਕਹਿੰਦੇ ਨੇ ਹਾਂਜੀ ਇੱਕ ਸੈਕਿੰਡ ਹੋਲਡ ਕਰੋ ਦਲਜੀਤ ਕਿਉਂ ਬਹੁਤ ਸੀਰੀਅਸ ਇਸ਼ੂ ਹੈ ਅੱਛਾ ਤੁਹਾਨੂੰ ਕਹਿੰਦੇ ਸੀ ਕਿ ਮੈਂ ਟਰਮੀਨਲ ਏਅਰਪੋਰਟ ਤੇ ਕੰਮ ਕੀ ਕਰਦਾ ਕਿ ਇਮੀਗ੍ਰੇਸ਼ਨ ਅਫਸਰ ਲੱਗਾ ਹੋਇਆ ਹਾਂਜੀ ਸਰ ਕਹਿੰਦਾ ਮੈਂ ਇੱਕ ਇਮੀਗ੍ਰੇਸ਼ਨ ਆਫੀਸਰ ਹਾਂ ਓਕੇ ਓਕੇ ਤੁਹਾਡੇ ਸਗਨ ਪੈ ਗਿਆ ਤੁਸੀਂ ਬੇਟਾ ਮਾਈਂਡ ਨਹੀਂ ਕਰਨਾ ਮੈਂ ਪੁੱਛਣਾ ਚਾਹਾਂਗਾ ਇਹ ਸਗਨ ਪੈ ਜਾਂਦਾ ਪਹਿਲੀ ਦਿਨੀ ਸ਼ਾਮ ਨੂੰ ਉਸ ਤੋਂ ਬਾਅਦ ਤੁਸੀਂ ਫਿਰ ਆਪਸ ਵਿੱਚ ਆਪਣਾ ਰਿਸ਼ਤਾ ਕਿੱਦਾਂ ਨਿਭਾਇਆ ਤੁਸੀਂ ਨਹੀਂ ਨਹੀਂ ਸਰ ਉਦਾਂ ਮਤਲਬ ਲਿਵਿੰਗ ਰਿਲੇਸ਼ਨ ਚ ਕੋਈ ਨਹੀਂ ਮਤਲਬ ਉਦਾਂ ਨਹੀਂ ਆਪਾਂ ਕਦੇ ਵੀ ਕਿਉਂਕਿ ਆਪਾਂ ਇੱਕ ਮਿਡਲ ਫੈਮਿਲੀ ਚੋਂ ਆ ਤੇ ਇੱਕ ਆਪਾਂ ਇਦਾਂ ਦੀ ਸਟੇਟੀ ਚ ਰਹਿ ਰਹੇ ਆ ਜਿਹੜੇ ਮਤਲਬ ਇਹ ਸਭ ਚੀਜ਼ਾਂ ਨੂੰ ਨਹੀਂ ਚੰਗਾ ਮੰਨਦੇ ਆਪਣੀ ਮੈਰਿਜ ਤੋਂ ਪਹਿਲਾਂ ਅੱਛਾ ਇਹਨੇ ਕੋਸ਼ਿਸ਼ ਕੀਤੀ ਸੀਗੀ ਤੈਨੂੰ ਫੋਰਸ ਕਰਨੇ ਸਰ ਮੈਨੂੰ ਤਾਂ ਫਿਰ ਇਦਾਂ ਇਹਨਾਂ ਨੇ ਫੋਰਸ ਵੀ ਨਹੀਂ ਕੀਤਾ ਮੈਂ ਐਵੇਂ ਕਿਉਂ ਕਹਾਂ ਨਾ ਤੇ ਆਪਾਂ ਵੀ ਨਹੀਂ ਕੋਈ ਇਦਾਂ ਹੋ ਕੀਤਾ ਇਹਨੂੰ ਤੇਰੇ ਸਰੀਰ ਨੂੰ ਟੱਚ ਕੀਤਾ ਹੋਵੇ ਨਹੀਂ ਜੀ ਜਾਣ ਵੇਲੇ ਗਲਵਕੜੀ ਵਿੱਚ ਲਿਆ ਹੋਵੇ ਹਾਂਜੀ ਸਰ ਉਦਾਂ ਦਾ ਜਿਵੇਂ ਮਤਲਬ ਮੇਰੇ ਘਰ ਸਿਸਟਰ ਆਏ ਹੋਏ ਸੀ ਉਹਨਾਂ ਨੂੰ ਵੀ ਉਹ ਉਦਾਂ ਹੀ ਮਿਲਿਆ ਮੇਰੇ ਬ੍ਰਦਰ ਨੂੰ ਵੀ ਜਾਣ ਵੇਲੇ ਮਤਲਬ ਇਦਾਂ ਹੀ ਮਿਲਿਆ ਗਾ ਤੇ ਮੈਨੂੰ ਵੀ ਉਦਾਂ ਮਿਲ ਕੇ ਗਿਆ ਸਰ ਇਹ ਡਰਿੰਕ ਕਰਦਾ ਸੀਗਾ ਨਹੀਂ ਸਰ ਕੀ ਖਾਂਦਾ ਕੀ ਸੀਗਾ ਖਾਂਦਾ ਸਰ ਮਤਲਬ ਸਿੰਪਲ ਜਿੱਦਾਂ ਸਾਡੇ ਘਰੇ ਰੋਟੀ ਹੁੰਦੀ ਸੀ ਹਨਾ ਸਿੰਪਲ ਹੀ ਖਾਧੀਆਂ ਨੇ ਕੁਛ ਸਪੈਸ਼ਲ ਸਬਜ਼ੀ ਵਗੈਰਾ ਨਹੀਂ ਮੰਗਾਈ ਕੋਈ ਬਾਹਰੋਂ ਜਾਂ ਕੁਛ ਬਾਹਰ ਲੈ ਨਹੀਂ ਖਾਧਾ ਕੁਛ ਵੀ ਐਨੀਵੇ ਸੋ ਇਹ ਤੁਹਾਨੂੰ ਕੀ ਕਹਿੰਦਾ ਕਿ ਤੁਹਾਡੇ ਪੇਪਰ ਲੈ ਗਿਆ ਪਾਸਪੋਰਟ ਦੀ ਕਾਪੀ ਲੈ ਗਿਆ ਕਿ ਮੈਂ ਜਾਂਦੇ ਤੈਨੂੰ ਸਪਾਂਸਰ ਕਰ ਲੈਣਾ ਨਹੀਂ ਸਰ ਸਾਨੂੰ ਇਹ ਕਿ ਗਿਆ ਸੀ ਕਹਿੰਦੇ ਜੀ ਮੈਂ ਹੁਣ ਜਾ ਰਿਹਾ ਤੇ ਮੈਂ ਆਪਦੀ ਫੈਮਿਲੀ ਨੂੰ ਲੈ ਕੇ ਆਊਂਗਾ ਮੈਰਿਜ ਵਾਸਤੇ ਮੈਰਿਜ ਕਰਾ ਕੇ ਉਦੋਂ ਬਾਅਦ ਮੈਂ ਤੇਰਾ ਕੇਸ ਲਾ ਕੇ ਤੈਨੂੰ ਨਾਲ ਲੈ ਜਾਊਂਗਾ ਓਕੇ ਤੁਸੀਂ ਇਸ ਤੋਂ ਬਗੈਰ ਜਿਹੜੀ ਮਾਂ ਪੇ ਭੈਣ ਭਰਾ ਕਿਸ ਨਾਲ ਗੱਲ ਕੀਤੀ ਹੈ ਸਰ ਮਤਲਬ ਮੈਂ ਉਹਨਾਂ ਨਾਲ ਫੇਸ ਟੂ ਫੇਸ ਨਹੀਂ ਗੱਲ ਕੀਤੀ ਬਸ ਉਦੋਂ ਫੋਨ ਤੇ ਪਹਿਲੀ ਵਾਰ ਇਹਨਾਂ ਦੀ ਮਾਂ ਨਾਲ ਮਾਤਾ ਨਾਲ ਗੱਲ ਕਰੀ ਹੈ ਜੀ ਕੀ ਮਾਤਾ ਦਾ ਨਾਂ ਕੀ ਸੀਗਾ ਮਾਤਾ ਦਾ ਨਾਂ ਕੀ ਹੈ ਸਰ ਨਾਂ ਤਾਂ ਮੇਰੇ ਯਾਦ ਨਹੀਂ ਜੀ ਕਮਾਲ ਦੀ ਗੱਲ ਹੈ ਦਲਜੀਤ ਤੁਸੀਂ ਮਾਂ ਦਾ ਨਾਮ ਹੀ ਨਹੀਂ ਯਾਦ ਤਾਂ ਤੁਹਾਡੇ ਨਣਾਨ ਵੀ ਕੋਈ ਸਰ ਨਹੀਂ ਸਰ ਜਿੰਨਾ ਕੁਛ ਹੋ ਰਿਹਾ ਨਾ ਮਤਲਬ ਕਦੇ ਸਭ ਚੀਜ਼ਾਂ ਦੇਖੀ ਨੀ ਸਰ ਸਮਝ ਹੀ ਨਹੀਂ ਆ ਰਿਹਾ ਗਾ ਅੱਛਾ ਉਸ ਤੋਂ ਬਾਅਦ ਐਨੀ ਵੇ ਛੱਡੋ ਉਸ ਤੋਂ ਬਾਅਦ ਤੁਹਾਡੇ ਨਾਲ ਧੋਖਾ ਜਿਹੜਾ ਹੋਇਆ 7 ਦਿਨ ਦੇ ਵਿੱਚ ਵਿੱਚ ਇਹਨੇ ਕੋਈ ਪੈਸੇ ਡਿਮਾਂਡ ਕੀਤੇ ਮਤਲਬ 2 ਤਰੀਕ ਤੱਕ ਸਰ ਮੈਂ ਤੁਹਾਨੂੰ ਦੱਸ ਦਿਆਂ 2 ਤਰੀਕ ਤੱਕ ਮਤਲਬ ਕੋਈ ਇੱਦਾਂ ਸਾਨੂੰ ਇਹਨਾਂ ਨੇ ਸ਼ੋ ਨਹੀਂ ਹੋਣ ਦਿੱਤਾ ਕਾਲ ਕਰਦੇ ਰਹੇ ਆ ਸਰ ਕਦੇ ਵੀ ਕਾਲ ਚ ਮਤਲਬ ਇਹ ਨਹੀਂ ਹਮੇਸ਼ਾ ਦੀ ਤਰ੍ਹਾਂ ਸਰ ਜਦੋਂ ਵੀ ਅਪ੍ਰੈਲ ਦੀ ਗੱਲ ਹੋਈ ਹੈ 6-7 ਮਹੀਨੇ ਹੋ ਗਏ ਹੁਣ ਤੱਕ ਕਾਲ ਵਗੈਰਾ ਕਰਦੇ ਰਹੇ ਆ ਜਸਟ ਆ ਕੁਛ ਦਿਨਾਂ ਤੋਂ ਮਤਲਬ ਇਹਨਾਂ ਦੇ ਨੰਬਰ ਕਨੈਕਟ ਸਾਰਾ ਕੁਛ ਆਫ ਆ ਲਾਸਟ ਸਰ ਇਹਨਾਂ ਨੇ ਮੈਨੂੰ ਕਾਲ ਕੀਤੀ ਤੇ ਕਿਹਾ ਕਹਿੰਦੇ ਮੈਂ ਇੰਡੀਆ ਆ ਰਿਹਾ ਗਾ ਤੇ ਬਟ ਮੇਰੀ ਫੈਮਿਲੀ ਕੁਛ ਇਸ਼ੂ ਕਰਕੇ ਮੈਂ ਇੰਡੀਆ ਦੀ ਫਲੈਟ ਨਹੀਂ ਲੈ ਸਕਿਆ ਜਿੱਥੇ ਤੋਂ ਮੈਂ ਕਨੇਡਾ ਦੀ ਫਲੈਟ ਲੈ ਰਿਹਾ ਅੱਛਾ ਠੀਕ ਹੈ ਜੀ ਉਦੋਂ ਬਾਅਦ ਸਰ ਉਹਨਾਂ ਨੇ ਕਨੇਡਾ ਜਾ ਕੇ ਮੈਨੂੰ ਕਾਲ ਕੀਤੀ ਉੱਥੋਂ ਦੇ ਨੰਬਰ ਤੇ ਕਹਿੰਦੇ ਮੈਂ ਏਅਰਪੋਰਟ ਤੋਂ ਬਾਹਰ ਆ ਗਈ ਸਿਮ ਲੈ ਕੇ ਤੁਹਾਨੂੰ ਕਾਲ ਕੀਤੀ ਆ ਵੀ ਮੇਰੀ ਇੱਥੇ 10 ਘੰਟੇ ਦੀ ਸਟੇ ਆ ਜੀ ਸਟੇ ਤੋਂ ਬਾਅਦ ਮੈਂ ਇੰਡੀਆ ਨੂੰ ਚੱਲੂਗਾ ਤੇ 15 ਘੰਟੇ ਕੁਛ ਮਿੰਟ ਦੱਸੇ ਸੀ ਸਰ ਉਹਨਾਂ ਨੇ ਵੀ ਮੇਰੀ ਇੰਨੀ ਵਾਰ ਦੀ ਮਤਲਬ ਫਲਾਈਟ ਵੀ ਬਾਅਦ ਆ ਤੇ ਅੱਧਾ ਕੁ ਘੰਟਾ ਮੈਨੂੰ ਏਅਰਪੋਰਟ ਤੇ ਲੱਗੂ ਉਸ ਤੋਂ ਬਾਅਦ ਮੈਂ ਦਿੱਲੀ ਉੱਤਰ ਕੇ ਤੁਹਾਨੂੰ ਕਾਲ ਕਰੂੰਗਾ ਸਰ ਕਿਸੇ ਵੀ ਕੰਟਰੀ ਚ ਮੰਗਾ ਕੇ ਪੱਕਾ ਕਰਾ ਸਕਦਾ ਹਾਂਜੀ ਵੀ ਪੱਕਾ ਕਰਾ ਸਕਦਾ ਇਹ ਗੱਲ ਕਦੋਂ ਕਹੀ ਹੈ ਜਦੋਂ ਇੰਡੀਆ ਆਇਆ ਹੋਇਆ ਸੀ ਉਦੋਂ ਕਹੀ ਹੈ ਨਹੀਂ ਸਰ ਇਹ ਉਦੋਂ ਪਹਿਲਾਂ ਗੱਲ ਹੋਈ ਸੀ ਜਦੋਂ ਇੰਡੀਆ ਨੂੰ ਆਉਣਾ ਸੀ ਜਦੋਂ ਸਰ ਜਿਹੜੇ ਇਹਨੇ ਸਰ ਮਤਲਬ ਵੀ ਸਾਡੇ ਤੋਂ ਪੈਸੇ ਭਰਵਾਏ ਸੀ ਆਪਦੇ ਅਕਾਊਂਟ ਚ ਨਹੀਂ ਇੱਕ ਸੈਕਿੰਡ ਜਦੋਂ ਇਹਨੇ ਹੋਲਡ ਆਨ ਜਦੋਂ ਇਹਨੇ ਇੰਡੀਆ ਨੂੰ ਆਉਣਾ ਸੀ ਪਹਿਲੀ ਵਾਰੀ ਉਦੋਂ ਇਹਨੇ ਗੱਲਾਂ ਕੀਤੀਆਂ ਮੈਂ ਕਿਸੇ ਨੂੰ ਸੱਦ ਸਕਦਾ ਕਿਸੇ ਨੂੰ ਪੱਕਾ ਕਰਾ ਸਕਦਾ ਇਹ ਇੰਡੀਆ ਆਉਣ ਤੋਂ ਪਹਿਲਾਂ ਕਿਹਾ ਸੀ ਤੁਸੀਂ ਵੀ ਕਹਿਤਾ ਕਿਹਨੂੰ ਮੰਗਾ ਲਾ ਤੁਸੀਂ ਕਿਹਨੂੰ ਫਿਰ ਕਿਹਾ
ਸਰ ਸੌਰੀ ਮੈਂ ਉਹ ਇਨਫੋਰਮੇਸ਼ਨ ਨਹੀਂ ਦੇ ਸਕਦੀ, ਮਤਲਬ ਇਹ ਸਾਡੇ ਰਿਲੇਟਿਵ ਆ, ਬਟ ਉਹਨਾਂ ਨੇ ਮੈਨੂੰ ਮਨਾ ਕੀਤਾ, ਉਹ ਕਹਿੰਦੇ ਵੀ ਸਾਡਾ ਨਾਮ ਨਾ ਦੱਸੋ। ਓਕੇ ਚਲੋ ਮੈਂ ਐਨੀਵੇ, ਕਿੰਨੇ ਮੈਂਬਰਾਂ ਨੇ ਜਿਹੜੇ ਪੈਸੇ ਤੱਕ ਤੋਂ ਲਏ ਆ ਜਦੋਂ ਇੰਡੀਆ ਆਇਆ, ਇੰਡੀਆ ਆਉਣ ਤੋਂ ਪਹਿਲਾਂ ਲਏ ਆ ਜਾਂ ਇੰਡੀਆ ਆਣ ਕੇ ਲਏ ਫਿਰ? ਹਾਂਜੀ ਸਰ, ਇੰਡੀਆ ਆਉਣ ਤੋਂ ਪਹਿਲਾਂ ਲਏ ਆ ਸਰ। ਇੰਡੀਆ ਆਉਣ ਤੋਂ ਪਹਿਲਾਂ ਪੈਸੇ ਲੈ ਲਏ ਸੀ ਉਹਨੇ, ਕਿੰਨੇ ਲੈ ਲਏ ਸੀ ਤੁਹਾਡੇ ਤੋਂ? ਸਰ ਸਾਡੇ 6,70,80 ਦੇ ਰੇਟ ਆ ਸਰ। ਛੇ ਸੱਤ ਮਤਲਬ ਆਲਮੋਸਟ ਕੋਈ 7 ਲੱਖ ਰੁਪਈਆ ਇਹ ਨਹੀਂ ਲੈ ਲਿਆ? ਕੈਸ਼ ਲਿਆ ਇਹਨੇ? ਇਹ 6-7 ਲੱਖ ਰੁਪਈਆ ਲਿਆ ਕਿੱਦਾਂ ਹੈ ਤੁਹਾਡੇ ਤੋਂ? ਸਰ ਇਹਨੇ ਮਤਲਬ ਇਹ ਨਹੀਂ ਕਿਹਾ ਵੀ ਮੈਂ ਐਂ ਕਰਕੇ ਆਹ ਅਕਾਊਂਟ ਚ ਪਾ ਦੋ ਤੇ ਮੈਂ ਤੁਹਾਡੀ ਅੱਗੇ ਫੀਸ ਸਬਮਿਟ ਕਰਨੀ ਹੈ ਜੀ। ਨਹੀਂ ਤੁਸੀਂ ਜਿਹੜੇ ਪੈਸੇ ਪਾਏ ਅਕਾਊਂਟ ਚ, ਅਕਾਊਂਟ ਕਿਹਦੇ ਨਾਂ ਸੀ ਤੇ ਅਕਾਊਂਟ ਕਿੱਥੋਂ ਦਾ ਸੀ? ਇੰਡੀਆ ਦਾ ਅਕਾਊਂਟ ਸੀਗਾ? ਸਰ ਅਕਾਊਂਟ ਏਸੇ ਦਾ ਹੀ ਸੀਗਾ ਤੇ ਇੰਡੀਆ ਦਾ ਅਕਾਊਂਟ ਸੀਗਾ ਸਰ। ਨਹੀਂ ਨਹੀਂ, ਅਕਾਊਂਟ ਗੁਰਨਾਮ ਸਿੰਘ ਦੇ ਨਾਂ ਦਾ ਸੀਗਾ? ਹਾਂਜੀ ਸਰ, ਗੁਰਨਾਮ ਸਿੰਘ ਦੇ ਨਾਮ ਤੇ ਅਕਾਊਂਟ ਸੀਗਾ। ਕਿਹੜੀ ਬੈਂਕ ਦਾ ਸੀਗਾ? ਕਿਹੜਾ ਸ਼ਹਿਰ ਸੀਗਾ? ਸ਼ਹਿਰ ਤਾਂ ਨੀ ਪਤਾ ਸਰ। ਮਤਲਬ ਤੁਸੀਂ ਪੈਸੇ ਕਿਹੜੇ ਬੈਂਕ ਚੋਂ, ਕਿਹੜੀ ਬੈਂਕ ਚ ਪਾਏ ਆ? ਬੜੌਦਾ ਬੈਂਕ ਚ ਪਾਏ? ਕਿਹੜੀ ਬੈਂਕ ਚ ਪਾਏ ਪੈਸੇ? ਇੰਡੀਆ ਬੈਂਕ ਹੁੰਦੀ ਹੈ ਜਿਹੜੀ, ਜਿਵੇਂ ਦਲਜੀਤ ਮੈਂ ਹੈਰਾਨ ਹੈ ਤੁਹਾਡੇ ਤੋਂ, ਤੁਸੀਂ ਇੱਕ ਵਿਆਹ ਕਰਾਇਆ, ਦੂਜਾ ਫਿਰ ਦੁਬਾਰਾ ਮੁੰਡੇ ਨਾਲ ਪੱਕੀ ਠੱਕੀ ਕੀਤੀ ਆ, ਇਹ ਜਿਹੜੇ ਪੈਸੇ ਆ ਇਹ 7 ਲੱਖ ਜਿਹੜਾ ਆ ਇਹ ਤੁਹਾਡੇ ਜਿਹਨਾਂ ਨੇ ਦਿੱਤੇ ਆ, ਇਹ ਇੱਕ ਬੰਦੇ ਦਿੱਤੇ ਆ, ਦੋ ਤਿੰਨ ਦਿਨ ਪਾਰਟੀ ਦਿੱਤੇ ਆ, ਕਿੰਨੇ ਪਰਿਵਾਰਾਂ ਨੂੰ ਦਿੱਤੇ ਪੈਸੇ ਇਹ? ਇਹ ਸਰ ਤਿੰਨ ਫੈਮਿਲੀਆਂ ਨੂੰ ਦਿੱਤੇ ਆ। ਤਿੰਨ ਫੈਮਿਲੀ ਦਿੱਤੇ ਆ, 7 ਲੱਖ ਰੁਪਏ ਦਿੱਤਾ ਆ? ਹਾਂਜੀ ਸਰ। ਤੇ 7 ਲੱਖ ਜਿਹੜਾ 7 ਲੱਖ ਦਿੱਤਾ ਸਾਰੇ ਤਿੰਨਾਂ ਫੈਮਿਲੀਆਂ ਨੇ ਗੁਰਨਾਮ ਸਿੰਘ ਦੇ ਨਾਂ ਤੇ ਇੱਕੋ ਅਕਾਊਂਟ ਵਿੱਚ ਪਾਏ ਆ? ਹਾਂਜੀ ਸਰ। ਇਹ ਜਦੋਂ ਇੰਡੀਆ ਆਏ ਆ ਤਾਂ ਉਹਨਾਂ ਨੂੰ ਫੈਮਿਲੀ ਨੇ ਕਿਹਾ ਨੀ ਕਿ ਤੁਸੀਂ ਸਾਨੂੰ ਕਦੋਂ ਲੈ ਕੇ ਜਾਣਾ, ਪੈਸੇ ਤਾਂ ਸਾਤੋਂ ਲੈ ਲਿਆ, ਕਿੰਨਾ ਸਮਾਂ ਲੱਗੂਗਾ ਇਹ ਇੰਡੀਆ? ਸਰ ਉਹ ਨਹੀਂ ਸਰ, ਉਹ ਆਏ ਸੀ ਸਰ, ਉਹਨਾਂ ਨਾਲ ਬਹਿ ਕੇ ਉਹਨਾਂ ਨੇ ਗੱਲਬਾਤ ਵੀ ਕਰੀ ਹੈਗੀ ਤੇ ਉਹਨਾਂ ਨੂੰ ਕਹਿੰਦੇ ਵੀ ਕੋਈ ਨਾ ਵੀ ਤੁਹਾਡੇ ਡਾਕੂਮੈਂਟ ਆ ਜਾਣਗੇ ਤੇ ਵੀ ਜੇ ਡਾਕੂਮੈਂਟ ਨਾ ਆਏ ਤਾਂ ਤੁਹਾਡੇ ਮੈਂ ਪੈਸੇ ਵਾਪਸ ਕਰ ਦੂੰਗਾ, ਵੀ ਮੇਰਾ ਇੱਥੇ ਵੀ ਮੇਰਾ ਯੂਕੇ ਦਾ ਨੰਬਰ ਲੱਗਿਆ ਹੋਇਆ ਅਕਾਊਂਟ ਚ, ਵੀ ਜਿਹੜਾ ਮੇਰਾ ਅਕਾਊਂਟ ਆ ਉਹ ਚ ਯੂਕੇ ਦਾ ਨੰਬਰ ਲੱਗਿਆ ਹੋਇਆ, ਬਟ ਇੱਥੇ ਯੂਕੇ ਦਾ ਨੰਬਰ ਚੱਲਦਾ ਨੀ, ਵੀ ਜੇ ਤੁਸੀਂ ਪੈਸੇ ਲੈਣੇ ਆ ਤਾਂ ਮੈਂ ਜਦੋਂ ਵਾਪਸ ਯੂਕੇ ਗਿਆ ਤਾਂ ਉੱਥੇ ਜਾਣ ਸਾਹਿਬ ਤੁਹਾਨੂੰ ਪੈਸੇ ਪਾ ਦੂੰਗਾ, ਤੇ ਜੇ ਤੁਸੀਂ ਡਾਕੂਮੈਂਟ ਲੈਣੇ ਆ ਤਾਂ ਮੈਂ ਤੁਹਾਡੇ ਡਾਕੂਮੈਂਟ ਭੇਜ ਦੂੰ 10-15 ਦਿਨਾਂ ਤੱਕ। ਨਹੀਂ ਆਇਆ ਕੀ ਕਰਨ ਸੀ ਇਹ? ਸਰ ਇਹ ਕਹਿੰਦਾ ਵੀ ਮੈਂ ਅੰਗੇਜਮੈਂਟ ਕਰਨੀ ਆਇਆ। ਇਹਦਾ ਮਤਲਬ ਕਿ ਅੰਗੇਜਮੈਂਟ ਕਰਨਾ ਆਇਆ, ਉੱਥੋਂ ਆਣ ਕੇ ਵੀ ਪੈਸੇ ਲਏ ਤੁਹਾਡੇ ਤੋਂ ਕਿਸੇ ਤੋਂ? ਕਿਵੇਂ ਸਰ? ਇਹ ਆਣ ਕੇ ਵੀ ਪੈਸੇ ਲਏ ਕੋਈ ਤੁਹਾਡੇ ਤੋਂ? ਨਹੀਂ ਨਹੀਂ ਸਰ, ਆ ਕੇ ਇਹਨਾਂ ਨੂੰ ਸਾਡੇ ਤੋਂ ਕੋਈ ਪੈਸਾ ਨਹੀਂ ਮਿਲਿਆ। ਓਕੇ, ਤੁਹਾਨੂੰ ਇਹ ਮਤਲਬ ਅਪ੍ਰੈਲ ਵਿੱਚ ਮਿਲਦਾ ਆ ਤੇ ਪੈਸੇ ਜਿਹੜੇ ਕਿਹੜੇ ਮਹੀਨੇ ਜਮਾ ਕਰਾਉਂਦਾ ਤੁਹਾਡੇ ਕੋਲ ਤੁਹਾਡੇ ਤੋਂ? ਜੂਨ ਚ ਕਰਾਉਂਦਾ ਆ ਤੇ ਆਪ ਸਤੰਬਰ ਵਿੱਚ ਆਉਂਦਾ ਆ, ਸਤੰਬਰ ਕਿੰਨੀ ਤੀਕ ਆਉਂਦਾ ਇਹ? ਸਤੰਬਰ ਸਰ 9 ਤਰੀਕ ਸਰ। 9 ਨੂੰ ਆਉਂਦਾ ਆ ਤੇ ਕਿੰਨੇ ਰਹਿੰਦਾ ਇਹ? ਸਰ ਇਹ ਆਈ ਥਿੰਕ ਸ਼ਾਇਦ 16 ਨੂੰ ਵਾਪਸ ਗਏ ਆ ਸਰ। 16 ਨੂੰ ਵਾਪਸ ਗਏ? 7 ਦਿਨ ਰਿਹਾ ਹਫ਼ਤਾ ਰਿਹਾ ਇੱਕ? ਹਾਂਜੀ ਸਰ, ਹਫ਼ਤਾ ਰਿਹਾ। ਤੇ ਇਹ ਕੱਪੜੇ ਰੋਜ਼ ਚੇਂਜ ਕਰ ਰਹੇ ਸੀ ਆਪਣੇ? ਹਾਂਜੀ ਸਰ। ਰੋਜ਼ ਪੈਂਟ ਕਮੀਜ਼ ਪਾਉਂਦੇ ਸੀ? ਹਾਂ ਸਰ, ਜਿਵੇਂ ਛੋਟੀਆਂ ਕੈਪਰੀ ਹੁੰਦੀ ਆ 1-2 ਦਿਨ ਉਹ ਪਾਏ, ਕਿਉਂਕਿ ਆਪਣੇ ਇੱਧਰ ਕਾਫੀ ਗਰਮੀ ਸੀ ਨਾ ਉਦੋਂ। ਤੇ ਇਹ ਆਮ ਸੰਕੋਚ ਤਾਂ ਨੀ ਕਰਦਾ? ਸੰਕੋਚ ਤਾਂ ਨੀ ਕਰਦਾ ਬਾਹਰ ਨਿਕਲਣ ਤੋਂ? ਆਮ ਤੋਂ ਉਤਰਿਆ ਫਿਰ ਸੀਗਾ? ਹਾਂਜੀ ਸਰ। ਇਹਨੂੰ ਫੋਨ ਕਰ ਘਰੋਂ ਬਾਹਰ ਨਹੀਂ ਗਿਆ ਸਰ, ਘਰੋਂ ਬਾਹਰ ਨਹੀਂ ਗਿਆ। ਅੰਦਰ ਅਸੀਂ ਉੱਥੋਂ ਤੱਕ ਛੱਡਿਆ ਸਰ। ਉਤੋਂ ਬਾਅਦ ਤੁਸੀਂ ਵਾਪਸ ਆ ਗਏ? ਨਹੀਂ, ਅਸੀਂ ਜਿੰਨਾ ਚਿਕ ਇਹ ਅੰਦਰ ਨਹੀਂ ਗਏ ਸਰ, ਉਹਨਾਂ ਚਿਕ ਅਸੀਂ ਖੜੇ ਰਹੇ ਆ, ਜੋ ਇਹ ਅੰਦਰ ਐਂਟਰ ਹੋ ਗਿਆ ਉਦੋਂ ਬਾਅਦ ਵੀ
इन्होंने कॉल लाई भी हां मैं अंदर एंटर हो गया, फिर असि वापस आए। यह मतलब कि लोकल फ्लाइट ही नहीं है कि दिल्ली वगैरह उतर गया, दिल्ली तो आ गया, यह गुड़गांव इधर इधर का रहने वाला आया और सत्त दिन थानू बुद्धू बना गया तो 7 लाख रुपये लै गया। तो हम ये को नंबर जोड़ा आ पहली गल तो दिल्ली टोरंटो आता है तो उतर के बार फोन करता कि मैं तो सिम लैके फोन करता हाँ, जबकि हर व्यक्ति को जो फोन आ हर एयरपोर्ट पर चलता है वाईफाई यूज कर सकता है, यह भी एक फ्रॉड है। सो हम तुम अब पब्लिक भी लेनी चाहेंगे कोई व्यक्ति जानता है यदा नाम गुरनाम है ये दसने के मुताबिक लड़की के मुताबिक लड़की बठिंडे जिले न संबंधित है पिंड रामपुरा। अगर जो तुम दसना चाहते कि थोड़ा पिंड कि सू ईजी हो जाएगा फाइंड आउट करना, पुलिस भी दसना ओके जी ये पिंड नहीं दसना चाहती लड़की। सो 7 लाख रुपये के तुम हम की कहना चाहते 7 लाख रुपया फोन नहीं कर दिया हूं कदम लास्ट गल हुई है लास्ट गल 2 तरीक न हुई है अज कि हो गया जस्ट उन्होंने एक कॉल की है भी मैं कनेडा तो चलन लग्या इंडिया ले भी हूं मैं इंडिया उतर के कॉल करूंगा तो उदू बाद सर उसकी कोई कॉल नहीं कोई मैसेज उसका नंबर चलता कोई नहीं सर साढ़े को जो नंबर मतलब जो मैं थोड़ा सेंड किया सर वो नंबर चल ही नहीं रहा गा लोकल अपना इधरों लगता नहीं सर वारली कंट्री का व्हाट्सएप वगैरह तो कोई लग नहीं कोई नंबर नहीं लग रहा। सो तुम टेस्ट कर चाहते सर टेस्ट कर दे अपने सुन वाले सोचां जानकारी देनी चाहेंगे कि अज के प्रोग्राम तंदूर खरीद चाहते हो तंदूर खरीदने वास्ते तुसी जीटी इलाके तो 20 मिनट के डिलीवरी थोड़े घर हो जाएगी। ये तंदूर बड़े सस्ते ने एक कोले तेन बिजली चलते हैं अमेरिका से मंगवाना चाहते तो $20 की एक्स्ट्रा थोड़ी पेमेंट होगी $20 डिलीवरी के चार्ज करेंगे तंदूर मंगाओ $20 एक्स्ट्रा पे करो जो तुम अमेरिका से मंगवाना चाहते जो कैनेडा चो तो 20 मिनट के मंगा सकते हो तंदूर तो रोटी तंदूर तो तंदूरी चिकन तुम या फिर इस तंदूर तो इलैक्ट्रिकल से बना सकते हो परौठे आलू वाले गोभी वाले पनीर वाले चिकन पीज़ा तैयार कर सकते हो। तंदूर की प्राइस की है बहुत सस्ते ने अज नंबर है 4647 7682 हम ये लड़की बठिंडे तो लुटी गई है पुटी गई है 7 लाख रुपया थोड़े मुताबिक लड़का इंग्लैंड का है मेरे मुताबिक इंग्लैंड का नहीं है ये वाह लड़का कितने लुट के लै गया लड़की 7 लाख आओ सानू कॉल करो पब्लिक ओपीनियन प्लीज पब्लिक ओपीनियन प्लीज बड़ी इंटरेस्टिंग स्टोरी है लोग किवें लुटते हैं। एक तो 6 साल किसी ना ब्याह ही रही वह व्यक्ति जोड़ा सगा तुम जानते हो कि धोखे में रखिया आई डोंट नो कि यह लड़की किमें कह सकते मैं कॉल